ਯਾਰ ਉਹਦਾ ਪਲਾਨ ਅਚਾਨਕ ਬਣਦੇ ਨੇ ਉਹ ਤੇ ਸਾਨੂੰ ਘਰੋਂ ਆਖੇ ਚਲੋ ਰੋਟੀ ਖਾਣ ਜਾਣਾ ਹੈ ਤਾਂ ਨਾਸ਼ਤਾ ਗੁਜਰਾਂ ਨੂੰ ਕਰਨ ਚਲੇ ਜਾਂਦਾ ਹੈ। ਅਗਰ ਉਹ ਕਹੋ ਉਹ ਕਵੇ ਕਿ ਚਲੋ ਬਾਹਰ ਜਾਣਾ ਹੈ ਤਾਂ ਇਸਲਾਮਾਬਾਦ ਲੈ ਜਾਂਦਾ। ਸਾਨੂੰ ਨਹੀਂ ਪਤਾ ਕਿੱਥੇ ਜਾਣਾ ਹੈ, ਵੱਲਾ ਆਲਮ ਉਹਦੇ ਜੇਨ ਚ ਕੀ ਆਏਗਾ ਤੇ ਸਾਨੂੰ ਫੇਰ ਹੀ ਦੱਸੇਗਾ। ਸਾਨੂੰ ਅਜੇ ਤੱਕ ਨਹੀਂ ਪਤਾ ਕਿ ਕਿੱਥੇ ਜਾਣਾ ਹੈ, ਇਹ ਉਹਨੂੰ ਪਤਾ ਹੈ।